सत श्री अकाल जी, तुसीं वेख रहे हो निरपक्ष पोस्ट ते मैं हाँ हरजोत कौर। दोस्तों कहिंदे ने कि चाहे लख जानकारी सानू इंटरनेट ते मिल जाती है, पर जिन्नी जानकारी जिन्नी नॉलेज सानू किताबां दे जरिए मिल सकती है होर कितों नहीं मिल सकती। ते इत्थे सिंगू बॉर्डर ते भी एक लाइब्रेरी तैयार की गई है जिथे हर तरह दियां किताबां हर तरह दियां बुक्स इत्थे मौजूद ने। ते ये लाइब्रेरी जो इत्थे बनाई गई है जी, पंजाब यूनिवर्सिटी चंडीगढ़ की अंबेडकर स्टूडेंट्स एसोसीएशन वालों इत्थे लगाई गई है। इत्थे भी तुहानू लैके चलदे आ ते इन्हां नाल गलबात भी असीं करांगे। ते नाल दे नाल तुसीं इत्थे देख सकदे हो ते पोस्टर्स भी जो है लगाए गए ने। हमारा लहू भी हाजिर है, ऐ सितमगर तेरी भूख मिटेगी या नहीं यह खुदा जानता है। सो इस तरह का मोटिवेशनल इस प्रोटेस्ट नू लैके जो है इत्थे लगाए गए ने। ते इन्हां नाल इत्थे गलबात भी करदे आ। सत श्री अकाल जी, की नाम है जी, तुसीं कित्थों आए हो? मेरा नाम गुरदीप सिंह है जी। मैं इसी पंजाब यूनिवर्सिटी चंडीगढ़ तो आया जी। किस तरह दियां बुक्स इत्थे लाइब्रेरी विच तुसीं रखी हो? असीं ने जिहड़ियां किताबां रखियां ने लाइब्रेरी च ओह पंजाब दे जिहड़े इतिहास दियां किताबां ने, पंजाब दे विच जिवें जिद्दां दा इतिहास रहा जां फिर डॉक्टर अंबेडकर जी दे नाल संबंधित ने, जां जिहड़े साडे देश दे विच जिहड़े ओह सोशल रिफॉर्मर रहे ने उहनां दे जिंदगी दे बारे किताबां ने साडे कोल। अच्छा जी, इत्थे जिहड़े नौजवान यूथ आ रहे ने ओह उहनां दा किन्ना कु इंट्रस्ट दिख रहा अज दे समें विच कि जे आंदे ने कि ओह बुक्स इत्थे आ के पढ़दे ने? बिल्कुल जी, बहुत इंट्रस्ट आ उहनां दा। कई बार हुंदा इत्थे जदों पढ़न दी स्पेस हुंदी है जिवें ओह इत्थे बैठ के पढ़दे भी ने, ते कई इदां दे ने कहिंदे ने असीं जा के अपन जिथे असीं रुके होए उत्थे जा के भी पढ़ लैंदे ने। ਕਿਤੇ ਨਾ ਕਿਤੇ ਚੀਜ਼ ਲੱਗਦਾ ਹੈ ਕਿ ਵੀ ਜਿਵੇਂ ਇੰਟਰਨੈਟ ਦਾ ਜ਼ਮਾਨਾ ਇੰਨਾ ਜ਼ਿਆਦਾ ਵੱਧ ਗਿਆ ਅਤੇ ਬੁੱਕਸ ਨੂੰ ਲੈ ਕੇ ਜੋ ਰੁਝਾਨ ਘੱਟ ਗਿਆ, ਪਰ ਫਿਰ ਵੀ ਜੋ ਜਾਣਕਾਰੀ ਸਾਨੂੰ ਬੁੱਕਸ 'ਚੋਂ ਮਿਲ ਸਕਦੀ ਹੈ ਉਹ ਹੋਰ ਕਿਤੋਂ ਨਹੀਂ ਮਿਲ ਸਕਦੀ? ਬਿਲਕੁਲ ਜੀ, ਇਹ ਬਹੁਤ ਡੈਫੀਨੇਟਲੀ ਇਹ ਸਹੀ ਆ ਕਿ ਜਿਹੜੀ ਜਾਣਕਾਰੀ ਸਾਨੂੰ ਕਿਤਾਬਾਂ ਤੋਂ ਮਿਲਦੀ ਆ, ਕਿਉਂਕਿ ਕਿਤਾਬਾਂ ਦੀ ਜੋ ਵੀ ਪਬਲੀਕੇਸ਼ਨ ਹੁੰਦੀ ਆ ਉਹ 'ਚ ਕਾਫੀ ਚੀਜ਼ਾਂ ਰੈਲੇਵੈਂਟ ਹੁੰਦੀਆਂ ਨੇ ਕਿ ਬੰਦਾ ਕਈ ਚੀਜ਼ਾਂ ਪੜ੍ਹ ਕੇ ਲਿਖਦਾ। ਸੋਸ਼ਲ ਮੀਡੀਆ 'ਤੇ ਕਈ ਵਾਰ ਇੱਦਾਂ ਦਾ ਹੁੰਦਾ ਕਿ ਨੈੱਟ 'ਤੇ ਬੰਦਾ ਨਹੀਂ ਲਿਖ ਸਕਦਾ, ਕਿਉਂਕਿ ਉਹਦੇ ਦਿਮਾਗ 'ਚ ਜਿਵੇਂ ਦਾ ਆਇਆ ਉੱਦਾਂ ਲਿਖ ਦਿੰਦਾ। अंबेडकर स्टूडेंट एसोसिएशन जिहड़ी हैगी है उत्थे बड़े लंबे समय तो कम कर रही है ते उहनां नाल मेरा वास्ता हैगा मतलब। हाँ जी, बुक्स बारे होर मैं जानना चाहूँगी कि किस तरह दियां बुक्स ने, किस तरह की जानकारी जो है वडमुली जानकारी ना विच है ते जिहड़े इत्थे आंदे ने नौजवान पढ़दे ने ज़्यादातर केड़ी किस तरह दे बुक्स इत्थे पढ़दे ने आके? देखो साढ़े कोल ज़्यादातर जिहड़ा हैगा पंजाब तो संबंधित लिटरेचर हैगा ऑफकोर्स। दूजा हैगा कि बाबा साहब डॉक्टर भीमराव अंबेडकर ते पेरियार साहब हैगे ने या ज्योतिबा फूले हैगे ने, सावित्री बाई फूले हैगे ने जिन्हां ने कि ब्राह्मणवाद के खिलाफ लंबी लड़ाई लड़ी है ते उह पंजाब तो बाहर दे जिहड़े हैगे ने। तां असीं चाहुंदे सीगे कि साडे पंजाब दे लोकां नूं उहनां बारे पता होवे थोड़ा जिहा डीपली। तां एनिहिलेशन ऑफ कास्ट जिहड़ी हैगी बाबा साहब दी जिहदा पंजाबी च अनुवाद हैगा जातिवाद जाति दा बीज नाश, ते उह जिहड़ी किताब हैगी उह बहुत ज़्यादा जिहड़ी उह हर थां ती उह वर्ल्ड लैवल दी किताब हैगी है। तां इत्थे वी असीं बहुत सारी कापियां रखियां उहदियां ਤਾਂ ਲੋਕ ਪੜ੍ਹਦੇ ਨੇ ਉਹਨੂੰ ਬੜੀ ਦਿਲਚਸਪੀ ਦੇ ਨਾਲ। ਬਾਕੀ ਪੰਜਾਬ ਦੇ ਸਿੱਖਾਂ ਆਪਣੇ ਗੁਰਾਂ ਦਾ ਇਤਿਹਾਸ ਜਿਹੜਾ ਹੈਗਾ ਉਹ ਵੀ ਹੈਗਾ। ਕਿਤਾਬਾਂ ਜਿਹੜੀਆਂ ਡਾਕਟਰ ਅਜਮੇਰ ਸਿੰਘ ਜੀ ਹੈਗੇ ਨੇ ਉਹਨਾਂ ਦੀ ਕਿਤਾਬਾਂ ਹੈਗੀਆਂ ਨੇ, ਕਈ ਕਈ ਵਰਾਇਟੀ ਆਫ ਕਿਤਾਬਾਂ ਹੈਗੀਆਂ ਨੇ। ਲੋਕ ਆਉਂਦੇ ਨੇ ਇੱਥੇ ਦੇ ਕੇ ਜਾਂਦੇ ਨੇ ਕਿਤਾਬਾਂ, ਅਤੇ ਜ਼ਿਆਦਾਤਰ ਜਿਹੜਾ ਸਾਹਮਣੇ ਆਇਆ ਹੈਗਾ ਉਹ ਡਾਕਟਰ ਅੰਬੇਡਕਰ ਜੀ ਅਤੇ ਦੂਜਾ ਸਿੱਖ ਇਤਿਹਾਸ। ਮੈਨੂੰ ਲੱਗਦਾ ਕਿ ਇੱਥੇ ਹੀ ਆ ਕੇ ਕਈ ਸਾਰੇ ਪੰਜਾਬੀਆਂ ਨੂੰ ਕਈ ਸਾਰੇ ਸਿੱਖਾਂ ਨੂੰ ਪਤਾ ਲੱਗਿਆ ਹੈਗਾ ਕਿ ਰਾਣੀ ਜਿੰਦਾਂ ਜਾਂ ਉਹ ਜਿਹੜੇ ਆਪਣੀ ਜਿਹੜੇ ਉਹਨਾਂ ਬਾਰੇ ਬਹੁਤ ਸਾਰੇ ਅਤੇ ਉਹਨਾਂ ਨੂੰ ਪਤਾ ਨਹੀਂ ਸੀਗਾ, ਉਹ ਪੁੱਛਦੇ ਸੀਗੇ ਕਿ ਇਹ ਕੌਣ ਹੈਗੇ, ਤਾਂ ਫਿਰ ਉਹਨਾਂ ਨੇ ਦਿਲਚਸਪੀ ਜਾਗੀ। ਬੜੀ ਮੁਬਾਰਕ ਗੱਲ ਹੈ ਬਿਲਕੁਲ, ਕਿਉਂਕਿ ਵੇਖਣ ਵਾਲੀ ਗੱਲ ਹੈ ਕਿਉਂਕਿ ਇੱਥੇ ਬਹੁਤ ਨੌਜਵਾਨ ਇੱਥੇ ਪਹੁੰਚਿਆ ਹੋਇਆ, ਤਾਂ ਇੱਥੇ ਪੂਰਾ ਦਿਨ ਬੈਠਣਾ ਅਤੇ ਕਿਤੇ ਨਾ ਕਿਤੇ ਤੁਸੀਂ ਉਹਨਾਂ ਦੇ ਇੱਥੇ ਬੈਠਣਾ ਹੋਰ ਸਾਰਥਕ ਬਣਾ ਦਿੱਤਾ ਕਿ ਇੱਥੇ ਬੁੱਕਸ ਤੁਸੀਂ ਇੰਨੀਆਂ ਵਧੀਆ ਜੋ ਇਤਿਹਾਸ ਦੇ ਨਾਲ ਜੁੜੀਆਂ ਪੰਜਾਬ ਦਾ ਇਤਿਹਾਸ ਹੈ, ਅਤੇ ਇਹ ਬਹੁਤ ਜ਼ਰੂਰੀ ਅੱਜ ਦੇ ਸਮੇਂ 'ਚ ਕਿ ਅੱਜ ਦੇ ਯੂਥ ਨੂੰ ਜੋ ਹੈ ਇਤਿਹਾਸਾਂ ਤੋਂ ਜਾਣੂ ਹੋਣ, ਕਿਉਂਕਿ ਜਦ ਤੱਕ ਇਤਿਹਾਸ ਨਹੀਂ ਪਤਾ ਹੋਏਗਾ ਤਦ ਤੱਕ ਜੋ ਹੈ ਇੱਕ ਪਕੜ ਨਹੀਂ ਬਣਦੀ, ਗੱਲਬਾਤ ਕਰਨ ਦੇ ਵਿੱਚ ਕੌਨਫੀਡੈਂਸ ਨਹੀਂ ਹੁੰਦਾ, ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਕਿੰਨੇ ਅਣਖੀਲੇ ਇਤਿਹਾਸ ਦੇ ਨਾਲ ਜੁੜੇ ਹੋਏ ਹਾਂ ਜੀ। ਕੀ ਕਹੋਗੇ? ਬਿਲਕੁਲ, ਡਾਕਟਰ ਅੰਬੇਡਕਰ ਜੀ ਨੇ ਵੀ ਕਿਹਾ ਹੈਗਾ ਕਿ ਜੇਕਰ ਤੁਸੀਂ ਇਤਿਹਾਸ ਨਹੀਂ ਪੜ੍ਹਦੇ, ਜੇ ਤੁਸੀਂ ਆਪਣੇ ਇਤਿਹਾਸ ਨਹੀਂ ਜਾਣਦੇ, ਤਾਂ ਤੁਸੀਂ ਇਤਿਹਾਸ ਸਿਰਜ ਨਹੀਂ ਸਕਦੇ, ਤਾਂ ਫਿਰ ਜਿਹੜਾ ਹੈਗਾ ਤੁਸੀਂ ਜਿਹੜੇ ਦੁਸ਼ਮਣ ਧਿਰਾਂ ਹੁੰਦੀਆਂ ਨੇ, ਮੈਂ
मैं दुश्मन ही करूँगा, विरोधी धिर नहीं कहूँगा। दुश्मन धिर जिहड़ियां होंदियां फिर अपने तरह के नैरेटिव अपने तरह के डिस्कोर्स स्टार्ट करदे ने जिहदे विच साडा जिहड़ा समाज हैगा उह फस जांदा हैगा ते फिर असीं देखदे हां कि रल गड हो जांदा दिमागां दे विच विचारधारा दी निर्लेपता जिहड़ी गुरां दी हैगी है उहनां तों लोकी जिहड़े हैगे ने परां हो के होर तरीके नाल सोचना शुरू कर दिंदे ने। तां मैनूं लगदा कि साफ गोई जिहड़ी हैगी है उह बहुत जरूरी हैगी साडे दिमागां च इह चीज़ दी शनाख्त करना कि ਸਾਡਾ ਆਪਣਾ ਕੌਣ ਹੈ ਤੇ ਪਰਾਇਆ ਕੌਣ ਹੈ ਇਹ ਬਿਨਾਂ ਇਤਿਹਾਸ ਤੋਂ ਨਹੀਂ ਹੋ ਸਕਦਾ। ਤੁਸੀਂ ਬਿਲਕੁਲ ਸਹੀ ਗੱਲ ਕਹੀ ਹੈ ਜੀ, ਇਹ ਜ਼ਰੂਰ ਚਾਹਾਂਗੇ ਕਿ ਇੱਥੇ ਸਾਨੂੰ ਬੁੱਕਸ ਵੀ ਜ਼ਰੂਰ ਤੁਸੀਂ ਇੱਥੇ ਦੱਸੋ ਕਿ ਕਿਹੜੀਆਂ ਬੁੱਕਸ ਜ਼ਿਆਦਾ ਇੱਥੇ ਪੜ੍ਹੀਆਂ ਜਾ ਰਹੀਆਂ, ਕਿਹੜੀਆਂ ਬੁੱਕਸ ਨੇ ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਪੰਜਾਬ ਦੇ ਇਤਿਹਾਸ ਬਾਰੇ ਬਹੁਤ ਅੱਛੀਆਂ ਗੱਲਾਂ ਜਾਂ ਇਤਿਹਾਸ ਜਾਣੂ ਹੋ ਰਹੇ ਨੇ ਜਿਸ ਨੇ ਇੱਥੇ ਆਉਂਦੇ ਪਹੁੰਚੇ? ਸਾਡੇ ਕੋਲ ਜਿੱਦਾਂ ਕਿਤਾਬਾਂ ਸੀ ਕਰਤਾਰ ਸਿੰਘ ਸਰਾਭਾ ਜੀ ਦੇ ਉੱਤੇ ਕਿਤਾਬਾਂ ਸੀ ਸਾਡੇ ਕੋਲ, ਕਿਉਂਕਿ ਅਸੀਂ ਜਿਵੇਂ ਦੱਸਿਆ ਕਿ ਲਾਇਬ੍ਰੇਰੀ ਆ ਸਾਡੇ ਕੋਲ, ਕਿਤਾਬਾਂ ਲੈ ਜਾਂਦੇ ਨੇ ਜੀ ਜੀ ਤੇ ਲਿਆ ਕੇ ਵਾਪਸ ਵੀ ਕਰ ਜਾਂਦੇ ਨੇ। ਹੁਣ ਕਿਤਾਬਾਂ ਲੈ ਕੇ ਵੀ ਗਏ ਸੀ, ਕੁਝ ਕਿਤਾਬਾਂ ਸਾਡੇ ਕੋਲ ਗਈਆਂ ਵੀ ਹੋਈਆਂ ਨੇ ਜੀ ਜੀ, ਜਿੱਦਾਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਜ਼ਿੰਦਗੀ ਬਾਰੇ ਸੀ, ਹਰੀ ਸਿੰਘ ਨਲੂਆ ਜੀ ਬਾਰੇ ਸੀ ਤੇ ਆਪਣਾ ਬਾਬਾ ਬੰਦਾ ਸਿੰਘ ਬਹਾਦਰ ਜੀ ਇਹਨਾਂ ਦੀ ਜ਼ਿੰਦਗੀ ਬਾਰੇ ਕਿਤਾਬਾਂ ਸੀ ਤੇ ਪੰਜਾਬ ਦੇ ਜਿਹੜੇ ਇਸ਼ੂ ਨੂੰ ਲੈ ਕੇ ਜਿਵੇਂ ਤਰੱਕੀ ਬਣੂ ਪੰਜਾਬ ਸਿਆਂ ਇਹ ਕਿਤਾਬ ਸੀ ਤੇ ਉਸ ਤੋਂ ਇਲਾਵਾ ਹੋਰ ਭਾਈ ਅਜਮੇਰ ਸਿੰਘ ਦੀਆਂ ਕਿਤਾਬਾਂ ਸੀ ਜਿਹੜੀਆਂ ਪੰਜਾਬ ਦੀ ਜਿਹੜੇ ਇੱਕ ਜਿਹੜੀ ਪੋਲੀਟਿਕਸ ਆ ਪੰਜਾਬ ਦਾ ਇਤਿਹਾਸ ਆ ਉਹਨੂੰ ਲੈ ਕੇ ਕਿਤਾਬਾਂ ਸੀ ਸਾਡੇ ਕੋਲ। ਉਸ ਤੋਂ ਇਲਾਵਾ ਡਾਕਟਰ ਅੰਬੇਡਕਰ ਦੀ ਕਿਤਾਬਾਂ ਸੀ ਜਿੱਦਾਂ ਜਾਤ ਪਾਤ ਦਾ ਬੀਜਨਸ, ਉਹ ਪੰਜਾਬੀ ਦੇ ਵਿੱਚ ਵੀ ਸੀ, ਹਿੰਦੀ ਦੇ ਵਿੱਚ ਵੀ ਸੀ ਤੇ ਅੰਗਰੇਜ਼ੀ ਦੇ ਵਿੱਚ ਵੀ ਸੀ। ਇਹ ਕਿਤਾਬਾਂ ਸੀ ਸਾਡੇ ਕੋਲ ਜਾਤ ਪਾਤ ਜੀ ਪੇਰੀਆਰ ਮਹਾਨ ਜੀ ਜਿਹੜੇ ਹੋਏ ਨੇ ਪੇਰੀਆ, ਇਹ ਵੀ ਰਾਮਾ ਸਵਾਮੀ ਪੇਰੀਆ, ਮਹਾਤਮਾ ਜੋਤੀਬਾ ਫੁੱਲੇ ਤੇ ਸਵਿਤਰੀ ਬਾਈ ਫੁੱਲੇ ਇਹਨਾਂ ਦੇ ਜਿਹੜੇ ਮਹਾਂਪੁਰਸ਼ ਸੀ ਇਹਨਾਂ ਦੇ ਜ਼ਿੰਦਗੀ ਜੀਵਨ ਦੇ ਆਧਾਰ 'ਤੇ ਸਾਡੇ ਕੋਲ ਕਿਤਾਬਾਂ ਹੈਗੀਆਂ ਸੀ ਜੀ। ਬਿਲਕੁਲ ਸੋ, ਬਹੁਤ ਅੱਛੀ ਇੱਕ ਪਹਿਲ, ਬਹੁਤ ਵਧੀਆ ਇੱਕ ਸੋਚ ਦੇ ਨਾਲ ਇੱਥੇ ਲੈ ਕੇ ਆਏ ਨੇ। ਦੇਖੋ ਤੁਸੀਂ ਇੱਥੇ ਬਹੁਤ ਹੀ ਅੱਛੇ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਪੋਸਟਰ ਦਿਖਾਏ ਗਏ ਨੇ ਇੱਥੇ, ਕਿੰਨੇ ਅੱਛੀ ਦੇਖੋ ਵਰਡਿੰਗਸ ਵੀ ਲਿਖੀਆਂ ਹੋਈਆਂ ਨੇ। ਹਿੰਦੂ ਲਈ ਲੜੇ ਤਾਂ ਫਰਿਸ਼ਤਾ, ਦੇਸ਼ ਲਈ ਲੜੇ ਤਾਂ ਸ਼ਹੀਦ, ਆਪਣੇ ਹੱਕ ਅਤੇ ਹੋਂਦ ਲਈ ਲੜੇ ਤਾਂ ਅੱਤਵਾਦੀ। ਸੋ ਇਸ ਤਰੀਕੇ ਦੀਆਂ ਚੀਜ਼ਾਂ ਵਾਕਈ ਜੋ ਨੌਜਵਾਨਾਂ ਨੂੰ ਇੱਕ ਉਸਾਰੂ ਸੋਚ ਦੇਣ ਅਤੇ ਉਹਨਾਂ ਦੀ, ਕਿਉਂਕਿ ਵਾਰ ਵਾਰ ਅਸੀਂ ਕਹੀ ਗੱਲ ਕਰਦੇ ਹਾਂ ਕਿ ਸਿਰਫ ਇੰਟਰਨੈਟ ਤੋਂ ਕੁਛ ਚੀਜ਼ਾਂ ਪੜ੍ਹ ਕੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਚੀਜ਼ਾਂ ਤੋਂ ਵਾਕਿਫ ਹੋ ਗਏ। ਜੋ ਜਾਣਕਾਰੀ, ਜੋ ਨੌਲੇਜ ਸਾਨੂੰ ਬੁੱਕਸ ਤੋਂ, ਕਿਤਾਬਾਂ 'ਚੋਂ ਮਿਲ ਸਕਦੀ ਹੈ, ਸੋ ਉਹ ਕਿਤੋਂ ਹੋਰੋਂ ਨਹੀਂ ਮਿਲ ਸਕਦੀ। ਅਤੇ ਇੱਥੇ ਪਹੁੰਚੇ ਹੋਏ ਨੌਜਵਾਨ ਵੀ ਇਹਨਾਂ ਦੀ ਇਸ ਲਾਇਬ੍ਰੇਰੀ ਦਾ ਪੂਰਾ ਫਾਇਦਾ ਚੱਕ ਰਹੇ ਨੇ। ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਆਉਂਦੇ ਨੇ ਨੌਜਵਾਨ ਇਹਨਾਂ ਤੋਂ, ਕਿਉਂਕਿ ਇਹ ਲਾਇਬ੍ਰੇਰੀ ਹੈ, ਬੁੱਕ ਇਹਨਾਂ ਤੋਂ ਇਸ਼ੂ ਕਰਾਉਂਦੇ ਨੇ, ਪੜ੍ਹਦੇ ਨੇ, ਇੱਥੇ ਫਿਰ ਵਾਪਿਸ ਦੇ ਕੇ ਜਾਂਦੇ ਨੇ। ਸੋ ਬਹੁਤ ਵਧੀਆ ਜੀ, ਤੁਹਾਨੂੰ ਇਸ ਗੱਲ ਦੇ ਲਈ ਸ਼ਲਾਘਾ ਦੇ ਯੋਗ, ਤੁਸੀਂ ਕਾਬਿਲੇ ਤਾਰੀਫ ਹੈ ਤੁਹਾਡੀ ਇਹ ਪਹਿਲ ਵੀ ਕਿ ਤੁਸੀਂ ਇੰਨਾ ਵਧੀਆ ਉਪਰਾਲਾ ਕੀਤਾ। ਥੈਂਕ ਯੂ ਜੀ, ਬਹੁਤ ਬਹੁਤ ਧੰਨਵਾਦ। ਇਹ ਸਾਡਾ ਵੈਸੇ ਸ਼ਲਾਘਾ ਤਾਂ ਕੀ ਆ, ਕਿਉਂਕਿ ਇਹ ਸਾਡਾ ਫਰਜ਼ ਸੀ, ਸਮੇਂ ਦੀ ਨਜਾਕਤ ਨੂੰ ਦੇਖਦੇ ਹੋਏ ਇਹ ਸਾਡਾ ਫਰਜ਼ ਸੀ, ਅਸੀਂ ਆਪਣਾ ਫਰਜ਼ ਜਿਹੜਾ ਅਦਾ ਕਰਨਾ ਹੈ ਅਤੇ ਇਸ ਲਈ ਕੋਈ ਅਹਿਸਾਨ ਨਹੀਂ ਹੈਗਾ, ਸਿਰਫ ਫਰਜ਼ ਦਾ ਅਸੀਂ ਆਪਣਾ ਨਿਭਾਉਣਾ ਹੈ। ਜੀ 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 ਬਿਲਕੁਲ ਜੀ। ਸੋ ਇਸੇ ਤਰੀਕੇ ਦੀ ਕੀ ਹੋਰ ਉਸਾਰੂ ਚੀਜ਼ਾਂ ਵੀ ਇਸ ਅੰਦੋਲਨ ਦੇ ਵਿੱਚ ਹੋ ਰਹੀਆਂ ਨੇ, ਉਹ ਵੀ ਅਸੀਂ ਤੁਹਾਨੂੰ ਜ਼ਰੂਰ ਦਿਖਾ ਰਹੇ ਹਾਂ। ਅਤੇ ਹਰ ਖਬਰ ਦੇ ਲਈ, ਹੋਰ ਤਾਜ਼ਾ ਅਪਡੇਟਸ ਲਈ ਬਣੇ ਰਹੋ ਜੀ ਨਿਰਪੱਖ ਪੋਸਟ ਦੇ ਨਾਲ, ਖਬਰ ਦੀ ਨਿਰਪੱਖ ਆਵਾਜ਼। ਪੰਜਾਬ ਅਤੇ ਪੰਜਾਬੀਅਤ ਨਾਲ ਜੁੜਿਆ ਹਰ ਮੁੱਦਾ, ਹਰ ਖਬਰ ਨਿਰਪੱਖ ਤਰੀਕੇ ਨਾਲ ਤੁਹਾਡੇ ਤੱਕ ਪਹੁੰਚਣ ਦੀ ਕੋਸ਼ਿਸ਼ ਵਿੱਚ ਤੁਸੀਂ ਵੀ ਦੇਵੋ ਸਾਡਾ ਸਾਥ। ਤਾਂ ਹੁਣੇ ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ ਯੂਟਿਊਬ 'ਤੇ ਅਤੇ ਫੋਲੋ ਕਰੋ ਇੰਸਟਾ ਅਤੇ ਟਵਿੱਟਰ 'ਤੇ ਨਿਰਪੱਖ ਪੋਸਟ, ਖਬਰ ਦੀ ਨਿਰਪੱਖ ਆਵਾਜ਼। ਵਿਜ਼ਿਟ ਕਰੋ www.nirpakhpost.com।